हेलो एवरीवन, बहुत बहुत स्वागत है थोड़ा मेरे चैनल ਤੇ ਮਾਈ ਨੇਮ ਇਜ਼ ਨਵਰੀਨ ਕੌਰ ਐਂਡ ਯੂ ਆਰ ਵਾਚਿੰਗ ਆਲ ਇਨ ਵਨ ਕਲਾਸਿਸ ਐਂਡ ਅੱਜ ਦੇ ਇਸ ਲੈਕਚਰ 'ਚ ਵੀਲ ਟਾਕ ਅਬਾਊਟ ਦ ਸਰਕੂਲੇਟਰੀ ਸਿਸਟਮ ਜੋ ਤੁਹਾਨੂੰ ਸਕਰੀਨ ਤੇ ਦਿਖ ਰਿਹਾ ਦ ਸਰਕੂਲੇਟਰੀ ਸਿਸਟਮ ਬੇਸਿਕਲੀ ਆਪਾਂ ਨੂੰ ਇੱਕ ਵਰਡ ਤੋਂ ਵੀ ਪਤਾ ਲੱਗ ਰਿਹਾ ਸਰਕੂਲੇਟਰੀ ਮਤਲਬ ਜੋ ਇੱਕ ਸਰਕੂਲੇਟ ਕਰਦਾ ਹੈ ਸਾਰੀ ਬੋਡੀ ਦੇ ਵਿੱਚ ਸਰਕੂਲੇਟਰੀ ਸਿਸਟਮ ਇਜ਼ ਦ ਟਰਾਂਸਪੋਰਟ ਸਿਸਟਮ ਆਫ ਦ ਬੋਡੀ ਜਿਹਦੇ ਥਰੂ ਨਿਊਟਰੀਐਂਟਸ ਆਕਸੀਜਨ ਵਾਟਰ ਤੇ ਅਦਰ ਅਸੈਂਸ਼ੀਅਲ ਜਿਹੜੇ ਮਟੀਰੀਅਲਸ ਨੇ ਉਹ ਬੋਡੀ 'ਚ ਪਹੁੰਚਦੇ ਨੇ ਦ ਸਰਕੂਲੇਟਰੀ ਸਿਸਟਮ ਦੇ ਤਿੰਨ ਅਸੈਂਸ਼ੀਅਲ ਪਾਰਟਸ ਨੇ ਫਰਸਟ ਇਜ਼ ਬਲੱਡ ਸੈਕੰਡ ਇਜ਼ ਬਲੱਡ ਵੈਸਲ ਐਂਡ ਥਰਡ ਇਜ਼ ਹਾਰਟ ਹੁਣ ਇਹਨਾਂ ਨੇ ਕਿਹਾ ਹੈ ਬਲੱਡ ਇਜ਼ ਦ ਮੂਵਿੰਗ ਵਾਹੀਕਲ ਬਾਈ ਵਿਚ ਮਟੀਰੀਅਲਸ ਆਰ ਕੈਰੀਡ ਟੂ ਐਂਡ ਫਰੋਮ ਦ ਟਿਸ਼ੂਜ਼ ਬਲੱਡ ਇੱਕ ਤਰ੍ਹਾਂ ਦਾ ਮੂਵਿੰਗ ਵਾਹੀਕਲ ਆ ਦੇਖੋ ਸਪੋਜ਼ ਕਰੋ ਇੱਕ ਸੜਕ ਹੈ ਠੀਕ ਹੈ ਪਹਿਲਾਂ मैं तुहानूं समझे ब्लड वैसल्स उन्होंने की किया दे आर द रूट्स बाय विच ब्लड ट्रेवल्स टू एंड फ्रॉम द टिश्यूज़ ते हार्ट की है एक ड्राइविंग फोर्स है जिहड़ी प्रोपेल करती है ब्लड नूं टू डिफरेंट पार्ट्स ऑफ द बॉडी नाउ सपोज दिस इज़ द रोड ठीक है रोड दे रोड जिहड़ी हैगी आ एक तरह का रूट है दैट मीनस रोड की है ब्लड वैसल ठीक है एंड वाहीकल जिहड़ा इहदे उत्ते ओह हैगा साडे कोल ब्लड ते जिहड़ा हार्ट है ड्राइविंग फोर्स मतलब जो एक मोटरसाइकिल ਨੂੰ ਚੱਲਣ ਵਿੱਚ ਮਦਦ ਕਰਦੀ ਹੈ ਸੜਕ ਦੇ ਉੱਤੇ ਜਾਂ ਅਸੀਂ ਜਿਹੜਾ ਤੁਰਦੇ ਹਾਂ ਉਹਦੇ 'ਚ ਮਦਦ ਕਰਦੀ ਹੈ ਦੈਟ ਇਜ਼ ਫ੍ਰਿਕਸ਼ਨ ਉਹ ਸਾਡੇ ਕੋਲ ਆ ਗਿਆ ਹਾਰਟ ਠੀਕ ਹੈ ਹੁਣ अगर साढ़े को एक सड़क है ਉਹਦੇ ਤੇ ਵਾਹੀਕਲ अगर साडा वाहीकल ही प्रॉपर नहीं होएगा जो ਅਸੀਂ मूव कर रहे हैं ਜਿਹੜੀ चीज़ ਤੇ ਅਸੀਂ मूव करना देखो ब्लड वैसल्स रूट्स ਜਿਹੜੇ बने आ ਉਹ ਤਾਂ बने रहने अगर ਉਹ खराब है चलो थोड़ी बहुत प्रॉब्लम आएगी बट अगर ਤੁਹਾਡੇ कोई एक सिस्टम ही खराब है ਤੁਹਾਡਾ ब्लड एक मूविंग वाहीकल ही खराब है ਤੁਹਾਡਾ ਜਿਹੜਾ मोटरसाइकिल है ਜਾਂ ਤੁਸੀਂ ਤੁਹਾਡੀ ਕਾਰ है अगर ਉਹੀ खराब है सपोज करो ਤੁਹਾਡੀ ਬੋਡੀ 'ਚ ਬਲੱਡ ਹੀ ਘੱਟ ਆ ਠੀਕ ਹੈ ਤੇ ਫਿਰ ਉਹ ਬੋਡੀ 'ਚ ਜਿਹੜੀ ਆ ਉਹ ਕਿੱਦਾਂ ਜਾਏਗਾ ਬੋਡੀ ਵਿੱਚ ਪੂਰਾ ਨਿਊਟਰੀਐਂਟਸ ਕਿੱਦਾਂ ਮਿਲੇਗਾ ਉਸੇ ਤਰ੍ਹਾਂ ਅਗਰ ਤੁਹਾਡਾ ਮੋਟਰਸਾਈਕਲ ਖਰਾਬ ਹੈ ਠੀਕ ਹੈ ਐਂਡ ਤੁਸੀਂ ਰੂਟ 'ਤੇ ਜਾ ਰਹੇ ਹੋ ਬਟ ਤੁਹਾਡੀ ਡੈਸਟੀਨੇਸ਼ਨ ਅੱਛੀ ਤਰ੍ਹਾਂ ਕਲੀਅਰ ਨਹੀਂ ਹੋਊਗੀ ਠੀਕ ਹੈ ਤੁਹਾਡਾ ਅਗਲਾ ਪਹੀਆ ਜਾਂ ਖਰਾਬ ਹੈ ਜਾਂ ਪੈਂਚਰ ਹੈ ਤੁਸੀਂ ਹੌਲੀ ਹੌਲੀ ਜਾ ਰਹੇ ਹੋ ਸਿਮਿਲਰ ਵੇ ਅਗਰ ਸਾਡੀ ਬੋਡੀ 'ਚ ਬਲੱਡ ਘੱਟ ਹੁੰਦਾ ਤਾਂ ਸਾਨੂੰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਜਿਹੜੇ ਨਿਊਟਰੀਐਂਟਸ ਸਾਨੂੰ ਪਹੁੰਚਣੇ ਚਾਹੀਦੇ ਉਹ ਮਿਲਦੇ ਨਹੀਂ ਹੁਣ ਅਗਰ ਹਾਰਟ ਸਾਡਾ ਫ੍ਰਿਕਸ਼ਨ ਇਹ ਵੀ ਥੋੜ੍ਹੀ ਘੱਟ ਹੋ ਜਾਂਦੀ ਅਗਰ ब्लड ही नहीं पूरा तो हार्ट किनू पंप करेगा कि हार्ट की है ड्राइविंग फोर्स उन्हें प्रोपेल करना होंदा है ब्लड नू डिफरेंट पार्ट्स ऑफ द बॉडी ये दो नुकसान हो जाते अगर ब्लड घट हो ब्लड घट है एक तो बॉडी च पूरा न्यूट्रीएंट नहीं मिलना एंड दूसरा हार्ट नू भी प्रॉब्लम आएगी वो पंप कर रहा है बट ब्लड जोड़ा पूरा सर्कुलेट नहीं हो रहा ठीक है सो एक क्लीयर हो गया तीन चीज़ा आई होप कि तुहानूं अच्छी तरह क्लीयर होया होगा द ब्लड सर्कुलेट्स कॉन्टीन्यूअसली थ्रू आउट द बॉडी इन अ नैटवर्क ऑफ ब्लड वैसल्स हुण आर्टरीज ਜਿਹੜੀਆਂ ਹੁੰਦੀਆਂ ਜਿਹੜੀਆਂ ਬਲੱਡ ਵੈਸਲਸ ਹੁੰਦੀਆਂ ਜਿਹੜੀਆਂ ਕੈਰੀ ਕਰਦੀਆਂ ਬਲੱਡ ਨੂੰ ਜਿਹੜਾ ਪਿਓਰ ਬਲੱਡ ਹੁੰਦਾ ਹੈ ਹਾਰਟ ਤੋਂ ਉਹਨੂੰ ਕੈਰੀ ਕਰਦੀਆਂ ਤੇ ਡਿਸਟ੍ਰੀਬਿਊਟ ਕਰਦੀਆਂ ਡਿਫਰੈਂਟ ਪਾਰਟਸ ਆਫ ਦ ਬੋਡੀ ਦੇ ਵਿੱਚ ਫਿਰ ਜਿਹੜੀਆਂ ਆਰਟਰੀਜ਼ ਆ ਉਹਨਾਂ ਨੂੰ ਸਬ ਡਿਵਾਈਡ ਕੀਤਾ ਜਾਂਦਾ ਫਾਈਨ ਕੈਪਿਲਰੀਜ਼ ਵਿਚ ਕੈਰੀ ਬਲੱਡ ਟੂ ਆਲ ਦ ਟਿਸ਼ੂਜ਼ ਹੁਣ ਜਿਹੜਾ ਨਿਊਟਰੀਐਂਟਸ ਉਹਨਾਂ ਨੇ ਅਬਜ਼ੌਰਬ ਕਰ ਲੈਣੇ ਆਕਸੀਜਨ ਜਿਹੜੇ ਇੰਪੋਰਟੈਂਟ ਨਿਊਟਰੀਐਂਟਸ ਅਬਜ਼ੌਰਬ ਕਰ ਲਏ ਬਾਅਦ 'ਚ ਜਿਹੜਾ ਵੇਸਟ ਪ੍ਰੋਡਕਟ ਬਣ ਜਾਂਦਾ ਉਹਨੂੰ ਕਲੈਕਟ ਕਰਦੇ ਆ ਬਲੱਡ ਦੇ ਵਿੱਚ ਜਿਹੜਾ ਮੂਵਸ ਕਰਦਾ ਵੇਨਸ ਤੇ ਵੇਨਸ ਉਹਨੂੰ ਫਿਰ ਦੁਬਾਰਾ ਤੋਂ ਹਾਰਟ 'ਤੇ ਪਹੁੰਚਾਉਂਦੇ ਆ ਹਾਰਟ ਫਿਰ ਉਹਨੂੰ पूरा प्रोसैस उन्होंने क्लीन करके फिर आर्टरीज जिहड़ियां उत्थों चकदियां ये काम होंदा ठीक है हुण वील टॉक अबाउट द ब्लड एक थिक रैड एल्बुमिन फ्लूइड है विच इज़ ब्राइट रैड इन कलर जो ऑक्सीजनेटिड होंदा है ब्राइट रैड होंदा है जो डीऑक्सीजनेटिड होंदा है वो डार्क पर्पलिश रैड कलर का होंदा है ठीक है इट इज़ सॉल्टिश इन टेस्ट मतलब थोड़ा सॉल्टी होंदा स्लाइटली अल्कलाइन इन नेचर इहदा pH 7.4 होंदा है ਹੁਣ ਕੰਪੋਜੀਸ਼ਨ ਆਫ ਬਲੱਡ ਦੀ ਗੱਲ ਕਰੀਏ ਤਾਂ ਬਲੱਡ ਦੈਟ ਸੀਮਸ ਫਲੂਇਡ ਇਨ ਨੇਚਰ ਐਕਚੁਅਲੀ ਕੰਟੇਨ 45% ਆਫ ਦ ਸੋਲਿਡ ਮਟੀਰੀਅਲ ਸਾਨੂੰ ਲੱਗਦਾ ਬਲੱਡ ਸਾਡਾ ਇੱਕ ਪਿਓਰ ਜਿਹੜਾ ਹੈਗਾ ਨਾ ਫਲੂਇਡ ਹੈ ਬਟ 45% ਮਤਲਬ 100% ਚੋਂ 45% ਜਿਹੜਾ ਇਹਦੇ ਸੋਲਿਡ ਮਟੀਰੀਅਲ ਹੁੰਦਾ ਵਿਚ ਇਜ਼ ਫਾਰਮ ਬਾਈ ਦ ਬਲੱਡ ਕਾਰਪਸਲਸ ਐਂਡ ਦ ਬਲੱਡ ਪਲੇਟਲੇਟਸ ਰੈਸਟ 55% ਜਿਹੜਾ ਇਹਦੇ 'ਚ ਫਲੂਇਡ ਹੁੰਦਾ ਜਿਹਨੂੰ ਅਸੀਂ ਪਲਾਜ਼ਮਾ ਕਹਿੰਦੇ ਹਾਂ ਸੋ ਪਲਾਜ਼ਮਾ ਕੀ ਹੈ ਇੱਕ ਫਲੂਇਡ ਪਾਰਟ ਆਫ ਦ ਬਲੱਡ ਆ ਵਿਚ ਲੁਕਸ ਕਲੀਅਰ ਵਾਟਰੀ ਐਂਡ albuminous it consists of the following things ਇਹਦੇ ਵਿੱਚ ਕੀ ਹੁੰਦਾ ਇਟਸ ਕੰਟੇਨ ਵਾਟਰ ਸੌਲਟ ਠੀਕ ਹੈ ਇਹਦੇ 'ਚ ਵਾਟਰ ਹੁੰਦਾ ਸੌਲਟ ਹੁੰਦਾ soluble protein ਹੁੰਦਾ antibodies ਹੁੰਦੀਆਂ hormones ਹੁੰਦੇ nutrients ਹੁੰਦੇ oxygen waste product blood clotting substances ਤੇ enzymes if we talk about water ਤੇ 90% plasma ਚ water ਹੁੰਦਾ it forms 90% of the plasma which serves to the bath the body cells ਨੂੰ bath ਕਰਾਉਣ ਲਈ almost half of the body water is present inside the cell now ਜਿਹੜਾ salt ਆ it keeps the blood slightly alkaline in nature ਠੀਕ ਹੈ
and the correct proportion of various salt is essential for the normal functioning of the body tissues. ਤੇ correct proportion ਹੋਣਾ ਚਾਹੀਦਾ salt ਦਾ ਵੀ. Soluble protein ਹੁੰਦੇ ਆ. Plasma contains some proteins also which constitute about 4% of it. The chief among these is albumin. ठीक है, albumin, globulin, ਇਹ present slightly less amount. albumin ਜਿਹੜਾ ਜ਼ਿਆਦਾ ਹੁੰਦਾ, globulin ਜਿਹੜਾ ਉਹ ਘੱਟ amount 'ਚ present ਹੁੰਦਾ. ਫਿਰ antibodies ਵੀ ਇਹਦੇ ਵਿੱਚ ਹੁੰਦੀਆਂ. Antibodies are the substances which are synthesized by the body chiefly in the liver to fight against infections. Antibodies ਕੀ ਹੁੰਦੀਆਂ, ਕਿਸੇ ਇਨਫੈਕਸ਼ਨ ਦੇ ਅਗੇਂਸਟ ਜਿਹੜੀਆਂ ਬੋਡੀਜ਼ ਬਣਦੀਆਂ ਉਹਨੂੰ ਅਸੀਂ ਐਂਟੀਬੋਡੀਜ਼ ਕਹਿੰਦੇ ਹਾਂ, ਜੋ ਫਾਈਟ ਇਨਫੈਕਸ਼ਨਸ ਤੋਂ ਸਾਨੂੰ ਬਚਾਉਂਦੀਆਂ. ਸਾਡੀ ਬੋਡੀ ਜਿਹਦੇ ਲੜਦੀ ਹੈ ਇਨਫੈਕਸ਼ਨ ਉਹਨੂੰ ਅਸੀਂ ਐਂਟੀਬੋਡੀਜ਼ ਕਹਿੰਦੇ ਹਾਂ. ਠੀਕ ਹੈ, ਫਿਰ ਆ ਗਿਆ ਸਾਡੇ ਕੋਲ ਹਾਰਮੋਨਸ. ਹਾਰਮੋਨਸ ਦੇ ਆਰ ਸੀਕ੍ਰੇਸ਼ਨਸ ਆਫ ਹਾਰਮੋਨ. ਸਾਡੇ ਕੋਲ ਆ ਗਿਆ these are the secretions of the ductless gland. ठीक है, these are the secretion of ductless gland which must be present in correct proportion in the plasma to control normal tissue activity and growth. ਹਾਰਮੋਨਸ ਮਤਲਬ ਇਹ ਸਾਰੀਆਂ ਚੀਜ਼ਾਂ ਬੈਲੈਂਸ ਅਮਾਊਂਟਸ ਹੋਣੀਆਂ ਚਾਹੀਦੀਆਂ. ਨਿਊਟਰੀਐਂਟਸ ਹੋਣੇ ਚਾਹੀਦੇ. ਫਿਰ ਆਕਸੀਜਨ ਇਜ਼ ਪ੍ਰੈਜ਼ੈਂਟ ਇਨ ਪਲਾਜ਼ਮਾ ਇਨ ਸੋਲਿਊਸ਼ਨ ਫਾਰਮ. ਵੇਸਟ ਪ੍ਰੋਡਕਟ ਹੁੰਦਾ ਹੈ ਜਿਹਦੇ 'ਚ ਯੂਰੀਆ ਅਤੇ ਕਾਰਬਨ ਡਾਈਆਕਸਾਈਡ ਇਹਨਾਂ 'ਚ ਵੇਸਟ ਪ੍ਰੋਡਕਟ ਹੁੰਦਾ ਹੈ. ਉਸ ਤੋਂ ਬਾਅਦ ਬਲੱਡ ਕਲੌਟਿੰਗ ਸਬਸਟੈਂਸ. ਬਲੱਡ ਕਲੌਟਿੰਗ ਕੀ ਹੁੰਦੀ ਹੈ, ਜਦੋਂ ਸਾਡੇ ਕਿਤੇ ਸੱਟ ਲੱਗ ਜਾਂਦੀ ਹੈ ਉਦੋਂ ਜਿਹੜਾ ਬਲੱਡ ਆਉਂਦਾ ਹੈ ਉਹ ਵੈਸੇ ਅਗਰ ਬਲੱਡ ਕਲੌਟਿੰਗ ਸਾਡਾ ਵਰਕ ਪ੍ਰੋਪਰ ਨਾ ਕਰੇ ਅਤੇ ਉਹ ਬਲੱਡ ਨੂੰ ਕਲੌਟ ਨਹੀਂ ਕਰੇਗੀ, ਬਲੱਡ ਲੀਕ ਕਰੀ ਜਾਏਗਾ ਸਾਡੀ ਬੋਡੀ 'ਚੋਂ ਐਂਡ ਸਾਡੀ ਬੋਡੀ 'ਚੋਂ ਬਲੱਡ ਜਿਹੜਾ ਉਹ ਵੇਸਟੇਜ ਹੋਏਗੀ. ਸੋ ਬਲੱਡ ਨੂੰ ਜਲਦੀ ਤੋਂ ਜਲਦੀ ਕਲੌਟ ਕਰਨ ਲਈ, ਉਹਨੂੰ ਰੋਕਣ ਲਈ ਉਹ ਹੁੰਦਾ. ਅਤੇ ਬਲੱਡ ਕਲੌਟਿੰਗ ਸਬਸਟੈਂਸਿਸ ਕਿਹੜੇ ਹੁੰਦੇ ਆ, ਫਾਈਬਰੋਜਨ ਵਿਚ ਇਜ਼ ਦ ਸਪੈਸ਼ਲ ਗਲੋਬਲਿਨ ਐਂਡ prothrombin are also present in the plasma. They are in active form. Inactive form 'ਚ ਹੁੰਦੇ ਆ ਅਤੇ ਪ੍ਰੋਟੀਨ ਹੁੰਦੇ ਇਹਨਾਂ ਦੇ ਨੇਚਰ. ਠੀਕ ਹੈ, ਫਿਰ ਸਾਡੇ ਕੋਲ ਆ ਗਿਆ enzyme. As the water in plasma is used for synthesis of digestive uses, the enzyme they contain also form a part of plasma. ਅਗਰ ਪੇਪਰ 'ਚ ਆ ਜਾਏ ਤਾਂ ਤੁਸੀਂ ਪਹਿਲਾਂ ਉਹ ਲਿਖਣਾ ਸਾਰਾ ਕਿ ਹਾਰਟ ਕੀ ਵਰਕ ਕਰਦਾ ਹੈ. ਠੀਕ ਹੈ, ਸਾਡਾ ਬਲੱਡ ਕੀ ਵਰਕ ਕਰਦਾ ਹੈ, ਸਾਰਾ ਕੁਛ ਲਿਖ ਕੇ ਉਸ ਤੋਂ ਬਾਅਦ ਤੁਸੀਂ ਪਾਰਟਸ ਲਿਖ ਸਕਦੇ ਹੋ ਕਿ ਇਹਦੇ ਕਿੰਨੇ ਪਾਰਟਸ, ਕੰਪੋਜੀਸ਼ਨ ਆਫ ਬਲੱਡ ਕਿੰਨੀ ਹੈ. ਇਹ ਸਾਰੀਆਂ ਨੂੰ ਇੱਕ ਟਰੀ ਦੀ ਫਾਰਮ 'ਚ ਬਣਾ ਕੇ ਫਿਰ ਥੋੜ੍ਹਾ ਐਕਸਪਲੇਨ ਕਰ ਸਕਦੇ. ਨੈਕਸਟ ਸਾਡੇ ਆ ਗਿਆ ਬਲੱਡ ਕਾਰਪਸਲਸ. ਇਹਨੂੰ ਆਪਾਂ ਨੈਕਸਟ ਲੈਕਚਰ ਡਿਸਕਸ ਕਰਾਂਗੇ. ਹੋਪ ਦੈਟ ਯੂ ਇੰਜੋਏ ਦਿਸ ਲੈਕਚਰ. ਅਗਰ ਤੁਹਾਨੂੰ ਲੈਕਚਰ ਅੱਛਾ ਲੱਗੇ ਦੈਨ ਪਲੀਜ਼ go like, subscribe, share and hit that bell icon so that ਤੁਹਾਨੂੰ ਸਭ ਤੋਂ ਪਹਿਲਾਂ ਵੀਡੀਓ ਦੀ ਨੋਟੀਫਿਕੇਸ਼ਨ ਆਏ. Bye bye, see you in the next video. And please guys, we have opened one more channel. I have given the link in the description box that ਜਿਹਦਾ ਨਾਮ ਹੈ ਚੈਨਲ ਦਾ ਐਗਜ਼ਾਮ ਗੁਰੂ. ਸੋ ਉਹਦੇ ਵਿੱਚ ਸਾਰੇ ਕਰੰਟ ਅਫੇਅਰਸ ਆਇਆ ਕਰਨਗੇ, ਲੇਟੈਸਟ ਕਰੰਟ ਅਫੇਅਰਸ ਜੋ ਡੇਲੀ ਹੋਇਆ ਕਰਨਗੇ. 2 ਵੀਡੀਓਜ਼ ਪੱਕੀਆਂ ਆਇਆ ਕਰਨਗੀਆਂ. ਐਂਡ ਇੱਕ ਹੋਰ ਜਿਹੜਾ ਇੰਪੋਰਟੈਂਟ ਕੋਈ ਵੀ ਗਵਰਨਮੈਂਟ ਐਗਜ਼ਾਮ ਆਇਆ ਕਰੇਗਾ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਉਸ ਚੈਨਲ 'ਤੇ ਮਿਲੇਗੀ. ਸੋ ਪਲੀਜ਼ ਗੋ ਐਂਡ ਫੋਲੋ ਦੈਟ ਚੈਨਲ ਆਲਸੋ. ਆਪਾਂ ਜਲਦੀ ਤੋਂ ਜਲਦੀ ਉੱਥੇ 1000 ਸਬਸਕ੍ਰਾਈਬਰਸ ਕਰਾਉਣੇ ਆ ਬਿਕੋਜ਼ ਉੱਥੇ ਬਹੁਤ ਜ਼ਿਆਦਾ ਅੱਛਾ ਕੰਟੈਂਟ ਆਏਗਾ in the next coming days. So please like, share, subscribe ਉਸ ਚੈਨਲ 'ਤੇ ਵੀ ਜਾ ਕੇ ਕਰੋ. ਬਾਏ ਬਾਏ, ਸੀ ਇਨ ਦ ਨੈਕਸਟ ਵੀਡੀਓ.